काल संदीप जी, 1310 जी रेडियो मिर्ची दे श्रोतावान भी प्यार करी सत श्री काल। बहुत स्वागत करते हैं ते बहुत शुक्रिया। और उड़ीक रही होंगी थी अज के दिन की, क्योंकि हमेशा ही तुसी बड़ी लाजवाब बड़ी जबरदस्त और स्वादिष्ट जी तुसी रेसिपी लैके आते होंगे हो, ते नाल नाल भी सानू ओदे बाबत सेहत दे लई की फायदे ने ये भी तुसी दसते होंगे हो, ते फिर अज की लैके आए हो? अच्छा आपां तुहानू खिलावांगे चाट, ओ भी आलू मटर दी गर्मा गर्म चाट। क्या बात है जी। अच्छा वैसे तो हुंदा ना कि भी चटपटियां जिहड़ियां चीजां ने खाण तो ना अक्सर रोकिया जांदा है, पर मैं ते हुण पुछण लगी सी भी चाट खाण दे भी कोई फायदा होगा? ये हेल्दी चाट होएगी जी। हाँ ओके जी, जी, तो ये मटर पहने, मटर बड़े हेल्दी फूड होंगे। मटर में बहुत सारे विटामिन होंगे ने, रिच फाइबर होंगे, प्रोटीन होंगे है, आयरन होंगे जी, इससे कॉपर होंगे, जी साढ़े वेट लॉस करता है मटर, एंटीऑक्सीडेंट होंगे, इम्यूनिटी नू बूस्ट करता है जी। ते आलू तो है ही प्रधान हर एक सब्जी में, जे आलू नहीं तो बिल्कुल सब्जी नहीं स्वाद लगती। बिल्कुल जी। तो आलू की सरदारी रहती है और बच्चों नू आलू खास तौर पे बहुत पसंद आते हाँ जी, बच्चों का तो फेवरेट होंगे ना आलू। हैं जी। ते अज फिर आलू मटर दी चाट, आलू मटर दी सब्जी तो सुने सी, देखो चाट तो मैं कदे नहीं सुनिया, पर अज साडे श्रोतिया ने भी पहली बारी सुनिया होएगा कि आलू मटर दा चाट भी हुंदा। नहीं, फंक्शन से, मैरिज फंक्शन से अपन तवा चाट मिलती है ना, उसके विच आलू मटर होते हैं। जी हाँ जी बिल्कुल। अच्छा जी, ये चीज वाकई मैं भी देखी है कि अजकल ना, पहला तो ऐदां नहीं सी हुंदा व्याहां च दो चार डिशेज ही हुंदियां सी, पर अजकल चाट दी इन्नी डिशेज हुंदियां ने, सैलड च इन्नी इन्ना कुछ रखिया हुंदा है कि इंसान सोचता है कि मैं सैलेड ही खा लवा, रोटी तो की खानी है। हाँ जी बिल्कुल। सो सैलेड खा के कई लोग जेड़ा अपना गुजारा कर लेते हैं, खासतौर से मेरा तो यही हाल होता है कि मैं सैलेड ही जाके खा लेनी होनी है। तो खैर अज मैं आलू मटर चाट तुसी दस रहे थे की समान की लोड़ पैनी है, साडे स्रोते थोड़ी जी रेडियो सेट की आवाज उच्ची कर लैन ते नेड़े नेड़े होके बह जाए ता जो नोट कर सकन कि केड़ा केड़ा समान चाहिए है। जी सानू मटर चाहिए जी, एक वड्डी कॉली, हाँ जी एक आलू चाहिए हाँ जी नॉर्मल साइज का, बहुता छोटा ना होए, बस थोड़ा जा वड्डा जा मतलब चाहिए। नमक चाहिए एक स्पून, एक मतलब टीस्पून चाहिए जी। ते अपना बनावांगे सरों दे तेल विच, जी एक टेबल स्पून पेगा। जे सरों का तेल नहीं पसंद, जेड़ा भी कोई ऑयल यूज कर रहे हैं सारे, वो अपनी पसंद का ऑयल यूज कर सकते हैं। मसाले चाहिए हैं जी, नोट कर लो। जी हेलो, हाँ हाँ जी हाँ जी, राई चाहिए है हाफ टी स्पून, जी ओके जीरा चाहिए जी अपन 1.5 टी स्पून, अजवाइन पावांगे 1/2 टी स्पून, जी लाल मिर्च चाहिए है जी 1/2 टी स्पून, अमचूर पाउडर चाहिए 1/2 टी स्पून, गरम मसाला जी पावांगे 1/2 टी स्पून, सुखा धनिया पाउडर जरा होंगे वो भी 1/2 टी स्पून, चाट मसाला चाहिए। जी मैं ना जेडे मसाले है दो कैटेगरी विच रखे, ए हैगी पहली कैटेगरी, एक सेकंड कैटेगरी अलग लिख लो। सेकंड कैटेगरी दे मसाले ओदे विच की चाहिए सानू, मतलब ए जी साडे यूज करन दे ढंग अलग होंगे, ए फर्स्ट कैटेगरी दे अलग ने, ते सेकंड कैटेगरी दे अपा मतलब अलग यूज करने हैगे, उन्हां नु अलग लिख लो, हाँ जी इजी रह जाएगा बनाने वाले लिए। जी ओदे लिए चाहिए है जी सानू काली मिर्च, ते सुक्का पुदीना पाउडर होए ता ओदा टेस्ट बड़ा लाजवाब होएगा। सानू हाँ जी प्याज चाहिए बारीक कटिया होया, एक ले लो बारीक बारीक कटिया, एक टमाटर ले लो बारीक कटिया होया, हरी जी मिर्च ले लो, ते बस यही चाहिए जी सेकंड कैटेगरी जो चाहिए। ओके। सो सेकंड भी थोड़ी जी चीजा चाहिए ने, पर हाँ पहला जी तुसी जी जिहड़ी चीजा दसिया ने वो एक बारी दोबारा जे दस दियो ते साडे साडे हाँ स्रोते जी जिहड़े हाँ नहीं जी हाँ जी सुन पाए हाँ उस जी पर नोट कर सकदे ने। हाँ जी, राई चाहिए जी 1/2 टी स्पून, जी जीरा चाहिए 1.5 टी स्पून, हाँ जी बाकी सारे अजवाइन, लाल मिर्च होगी, अमचूर हो गया, गरम मसाला, सुखा धनिया, चाट मसाला, ये सारे सानू 1/2 टी स्पून चाहिए है, बस जीरा से ज्यादा पा रहे हैं, 1.5 टी स्पून ओके पा रहे हैं। हाँ जी,
हाँ जी ਤੇ ਹੁਣ जी ਬਿਲਕੁਲ ਸਮਾਨ ਤਾਂ ਅਸੀਂ ਕਰ ਲਿਆ ਜੀ ਨੋਟ, ਤੇ ਹੁਣ ਸਾਨੂੰ ਇਹ ਵੀ ਦੱਸ ਦਿਓ ਕਿ ਇਹਨੂੰ ਬਣਾਉਣਾ ਕਿਸ ਤਰ੍ਹਾਂ ਹੈ। ਬਿਲਕੁਲ ਜੀ, ਬਹੁਤ ਈਜ਼ੀ ਹੈ, ਇਹਨੂੰ ਕੋਈ ਵੀ ਬਣਾ ਕੇ ਖਾ ਸਕਦਾ ਹੈ ਤੇ ਅੱਛਾ ਜੀ ਇੰਜੋਏ ਕਰੇਗਾ ਜਿਹੜਾ ਵੀ ਬਣਾਏਗਾ। ਬਹੁਤ ਜੀ ਈਜ਼ੀ ਹੈ, ਆਪਾਂ ਈਵਨਿੰਗ ਸਨੈਕਸ ਵਿੱਚ ਖਾ ਸਕਦੇ ਹਾਂ, ਕਦੀ ਵੀ ਜਦੋਂ ਵੀ ਜੀ ਕਰੇ ਕਿ ਕੁਝ ਚਟਪਟਾ ਖਾਣਾ ਹੈ ਤੇ ਉਦੋਂ ਖਾ ਸਕਦੇ ਹਾਂ। ਇਹਦੇ ਵਿੱਚ ਅਸੀਂ ਨਿੰਬੂ ਵੀ ਐਡ ਕਰ ਸਕਦੇ ਹਾਂ ਜੇ ਪਸੰਦ ਹੋਏ, ਓਕੇ ਜੀ ਮਤਲਬ ਸੈਕਿੰਡ ਕੈਟਾਗਰੀ ਵਿੱਚ ਨਿੰਬੂ ਲਿਖ ਸਕਦੇ ਹੋ ਤੁਸੀਂ ਜੇ ਨਿੰਬੂ ਪਾਣਾ ਹੋਵੇ, ਵੈਸੇ ਜ਼ਰੂਰਤ ਨਹੀਂ ਹੁੰਦੀ। ਹਾਂਜੀ ਜੀ ਜੀ ਤੇ ਆਪਾਂ ਕਿਉਂਕਿ ਚਾਟ ਸਟਾਰਟ ਮਸਾਲਾ ਕਰਦੇ ਨਾ ਹਾਂ। ਵੈਸੇ ਹੀ ਬੜਾ ਖੱਟਾ ਖੱਟਾ ਹੁੰਦਾ ਹੈ, ਤੇ ਪਰ ਕਈ ਹਾਂਜੀ ਵਾਰੀ ਲੋਕ ਕੁਝ ਲੋਕਾਂ ਨੂੰ ਨਿੰਬੂ ਬੜਾ ਪਸੰਦ ਹੁੰਦਾ ਹੈ, ਸੋ ਇਸ ਕਰਕੇ ਉਹ ਵੀ ਬਿਲਕੁਲ ਹਾਂਜੀ ਪਾਇਆ ਜਾ ਸਕਦਾ ਹੈ, ਹੈਲਥੀ ਹੁੰਦਾ ਹੈ ਜੀ। ਹਾਂਜੀ ਤੇ ਸ਼ੁਰੂ ਕਰਦੇ ਹਾਂ ਜੀ ਆਪਾਂ। ਪੈਨ ਜੀ ਵਿੱਚ ਆਪਾਂ ਬਿਲਕੁਲ ਤੇਲ ਗਰਮ ਕਰਾਂਗੇ, ਸਭ ਤੋਂ ਪਹਿਲਾਂ ਤੇਲ ਗਰਮ ਕਰਾਂਗੇ, ਹਾਂਜੀ ਜਿਵੇਂ ਕਿ ਮੈਂ ਯੂਜਲੀ ਮੈਂ ਸਭ ਤੋਂ ਪਹਿਲਾਂ ਨਮਕ ਹੀ ਪਾਉਂਦੀ ਹਾਂ ਜੀ ਜਦੋਂ, ਕਿਉਂਕਿ ਮੈਂ ਸਰੋਂ ਦਾ ਤੇਲ ਬਹੁਤ ਪ੍ਰੈਫਰ ਕਰਦੀ ਹਾਂ ਖਾਣ ਲਈ, ਓਕੇ ਤਾਂ ਸਭ ਤੋਂ ਪਹਿਲਾਂ ਅਸੀਂ ਨਮਕ ਪਾਉਂਦੇ ਹਾਂ। ਨਮਕ ਨਾਲ ਜਿਹੜੀ ਤੇਲ ਦੀ ਉਹ ਸਮੈਲ ਹੁੰਦੀ ਹੈ ਵਿੱਚ ਉਹ ਖਤਮ ਹੋ ਜਾਂਦੀ ਹੈ। ਫਿਰ ਅਸੀਂ ਆਲੂ ਜਿਹੜਾ ਲਿੱਤਾ ਉਹਨੂੰ ਵਾਸ਼ ਕਰਕੇ ਕਟਿੰਗ ਕਰਕੇ ਆਲੂ ਪਾ ਰਹੇ ਹਾਂ ਜੀ ਸਭ ਤੋਂ ਪਹਿਲਾਂ ਓਕੇ ਤੇਲ ਵਿੱਚ। ਠੀਕ ਹੈ ਹਾਂਜੀ, ਮਟਰ ਨਹੀਂ ਪਾਉਣੇ, ਆਲੂ ਪਾਉਣੇ ਹੈ ਤੇ ਉਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾਉਣਾ ਹੈ। ਓਕੇ ਮਤਲਬ ਉਹ ਥੋੜਾ ਜਿਹਾ ਗੋਲਡਨ ਗੋਲਡਨ ਹੋ ਜਾਂਦੇ ਹੈ ਉਹਨਾਂ ਦੇ ਹਾਂਜੀ ਕਿਨਾਰੇ, ਮਤਲਬ ਤੇ ਉਸਨੂੰ ਆਪਾਂ ਦੇਖ ਵੀ ਸਕਦੇ ਹਾਂ ਕਿ ਉਹ ਕਾਫੀ ਪੱਕ ਗਿਆ ਹੁੰਦਾ ਹੈ, ਕਿਉਂਕਿ ਮਟਰ ਬਹੁਤ ਜਲਦੀ ਬਣ ਜਾਂਦੇ ਹੈ। ਜੀ ਫਿਰ ਅਸੀਂ ਜਦੋਂ ਗੋਲਡਨ ਬਰਾਊਨ ਹੋ ਜਾਣਗੇ ਤਾਂ ਅਸੀਂ ਉਹਦੇ ਵਿੱਚ ਮਟਰ ਪਾਉਣੇ ਹੈ। ਮਟਰ ਜਦੋਂ ਆਪਾਂ ਪਾਵਾਂਗੇ ਥੋੜਾ ਜਿਹਾ ਧਿਆਨ ਰੱਖਣਾ ਹੈ ਕਿ ਮਟਰ ਇੱਕਦਮ ਚੜਕ ਕੇ ਬਾਹਰ ਨਿਕਲਦੇ ਹੁੰਦੇ ਹੈ। ਜੇ ਆਪਾਂ ਕੜਾਈ ਬਣਾ ਰਹੇ ਹਾਂ ਜਾਂ ਪੈਨ, ਤਾਂ ਤੁਸੀਂ ਆਪਣੇ ਫੇਸ ਦੇ ਅੱਗੇ ਇੱਕ ਸ਼ੀਲਡ ਮਤਲਬ ਕੋਈ ਪਲੇਟ ਕਰਕੇ ਹੌਲੀ ਹੌਲੀ ਦੂਸਰੇ ਹੱਥ ਨਾਲ ਪਾਓ, ਓਕੇ ਇਹ ਨਾ ਹੋਏ ਕਿ ਤੁਹਾਡੇ ਫੇਸ ਦੇ ਉੱਤੇ ਹੀ ਉਹ ਪੈ ਜਾਣ ਤੇ ਛਾਲੇ ਹੋ ਜਾਣ। ਪਾਣੀ ਦੇ ਨਾਲ ਹਾਂਜੀ ਹਾਂਜੀ, ਇਹ ਥੋੜਾ ਧਿਆਨ ਰੱਖਣਾ ਪੈਂਦਾ ਜੀ। ਜੀ ਫਿਰ ਜਦੋਂ ਸਾਨੂੰ ਮਤਲਬ ਅਸੀਂ ਇਹ ਦੋਨਾਂ ਚੀਜ਼ਾਂ ਨੂੰ ਪਕਾਉਣਾ, ਜਦੋਂ ਸਾਨੂੰ ਲੱਗੇ ਕਿ ਮਟਰ ਤਕਰੀਬਨ ਪੱਕ ਗਏ ਹੈ, ਅੱਧੇ ਕੁ ਪੱਕ ਗਏ, ਫਿਰ ਅਸੀਂ ਜਿਹੜੇ ਫਸਟ ਕੈਟਾਗਰੀ ਦੇ ਮਸਾਲੇ ਸੀਗੇ, ਰਾਈ, ਜੀਰਾ, ਜੈਨ, ਲਾਲ ਮਿਰਚ, ਅਮਚੂਰ, ਗਰਮ ਮਸਾਲਾ, ਸੁੱਕਾ ਧਨੀਆ ਤੇ ਚਾਟ ਮਸਾਲਾ, ਇਹ ਪਾਉਣਾ ਜੀ। ਤੇ ਠੀਕ ਹੈ ਫਿਰ ਥੋੜਾ ਹਿਲਾਣਾ ਹੈ ਆਪਾਂ ਨੇ ਇਹਨਾਂ ਨੂੰ। ਹਾਂਜੀ ਆਪਾਂ ਨੇ ਮੇਨਲੀ ਦੇਖਣਾ ਕਿ ਆਲੂ ਪੱਕ ਜਾਣੇ ਚਾਹੀਦੇ ਸੀ, ਜਦੋਂ ਲੱਗੇ ਕਿ ਸਾਡਾ ਆਲੂ ਪੱਕ ਗਿਆ ਤੇ ਸਮਝੋ ਕਿ ਇਹ ਤਿਆਰ ਹੋ ਗਿਆ, ਮਤਲਬ ਸਾਡੀ ਚਾਟ ਮਤਲਬ ਤਕਰੀਬਨ ਤਕਰੀਬਨ ਤਿਆਰ ਹੋ ਗਈ। ਫਿਰ ਅੱਛਾ ਅਸੀਂ ਇਹਦੇ ਵਿੱਚ ਮੇਰਾ ਹਾਂਜੀ ਸਵਾਲ ਹੈ ਜੀ ਕਿ ਜਿਹੜੇ ਮਟਰ ਨੇ ਉਹਨਾਂ ਨੂੰ ਬੋਇਲ ਕਰਕੇ ਕਰਨਾ ਫਰਾਈ ਕਿ ਸਿੱਧਾ ਹੀ ਫਰਾਈ ਕੀਤੇ ਜਾ ਸਕਦੇ? ਨਹੀਂ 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 ਬੋਇਲ ਨਹੀਂ ਕਰਨਾ, ਫਿਰ ਇਹਦਾ ਟੇਸਟ ਬਿਲਕੁਲ ਉਹ ਹੋਰ ਤਰ੍ਹਾਂ ਦਾ ਹੋ ਜਾਏਗਾ, ਨਾਲੇ ਓਕੇ ਕਲਰ ਚੇਂਜ ਹੋ ਜਾਏਗਾ। ਆਪਾਂ ਚਾਟ ਖਾਣੀ ਹੈ ਇਸ ਤੇ ਹੀ ਖਾਣੇ ਕੱਚੇ, ਓਕੇ ਤੇ ਇੱਕ ਤਾਂ ਫਰੋਜ਼ਨ ਨਹੀਂ ਹੈ ਇਹਦੇ ਵਿੱਚ ਯੂਜ਼ ਕਰਨੇ, ਤਾਜ਼ੇ ਮਟਰ ਹੀ ਯੂਜ਼ ਕੀਤੇ ਜਾਣ ਤਾਂ ਬਹੁਤ ਟੇਸਟੀ ਚਾਟ ਬਣੇਗੀ। ਜੀ ਠੀਕ ਹੈ ਜੀ ਹਾਂਜੀ, ਜਿਵੇਂ ਅੱਜ ਕੱਲ੍ਹ ਫਰੈਸ਼ ਆ ਰਹੇ ਹੈ ਨਾ ਤੇ ਉਹ ਜੀ ਪੱਕੇ ਹੋਏ ਨਾ ਹੋਣ, ਇਸ ਗੱਲ ਦਾ ਧਿਆਨ ਰੱਖੋ ਮਟਰ ਜਦੋਂ ਆਪਾਂ ਯੂਜ਼ ਕਰਨੇ ਆ ਕਿਹੜੇ ਕਰਨੇ ਆ, ਮਤਲਬ ਇੱਕ ਤਾਂ ਫਰੋਜ਼ਨ ਨਾ ਹੋਣ ਤੇ ਸੈਕੰਡਲੀ ਉਹ ਪੱਕੇ ਹੋਏ ਮਟਰ ਨਾ ਹੋਣ, ਜੀ ਮਤਲਬ ਕੱਚੇ ਲਵੇ ਦਾਣੇ ਜਿਵੇਂ ਹੁੰਦੇ ਆ ਉਹਨਾਂ ਨੂੰ ਆਪਾਂ ਕਹਿੰਦੇ ਆ ਮਿੱਠੇ ਮਿੱਠੇ ਦੇ, ਜੀ ਉਹਨਾਂ ਦੀ ਬਹੁਤ ਸਵਾਦ ਬਣਦੀ ਹੈ। ਸਾਡੀ ਤਾਂ ਟੈਰਿਸ ਗਾਰਡਨਿੰਗ 'ਚ ਬਹੁਤ ਮਟਰ ਲੱਗੇ ਸੀ ਤੇ ਅਸੀਂ ਤਾਂ ਇਸ ਵਾਰ ਬਹੁਤ ਖਾਈ। ਜੀ ਜੀ ਬਹੁਤ ਵਧੀਆ ਹਾਂਜੀ ਜੀ। ਹਾਂਜੀ ਫਿਰ ਅਸੀਂ ਜਦੋਂ ਮਤਲਬ ਸਾਨੂੰ ਲੱਗਦਾ ਕਿ ਸਾਡੇ ਆਲੂ ਵੀ ਤਿਆਰ ਹੋ ਗਏ ਤੇ ਸਾਡੇ ਮਟਰ ਵੀ ਰੇਡੀ ਨੇ, ਫਿਰ ਅਸੀਂ ਉਹਦੇ ਵਿੱਚ ਪਾਣਾ ਕਾਲੀ ਮਿਰਚ, ਸੁੱਕਿਆ ਪੁਦੀਨੇ ਦਾ ਪਾਊਡਰ ਤੇ ਜਿਹੜਾ ਅਸੀਂ ਪਿਆਜ਼ ਬਰੀਕ ਬਰੀਕ ਕੱਟਿਆ ਸੀ ਉਹ ਪਾਣਾ, ਟਮਾਟਰ ਕੱਟਿਆ ਸੀ ਉਹ ਪਾਣਾ, ਨਾਲ ਹਰਾ ਧਨੀਆ ਪਾਣਾ ਜੀ ਤੇ ਹਰੀ ਮਿਰਚ ਜੀ ਉਹ ਪਾਣੀ ਹੈ। ਠੀਕ ਹੈ ਤੇ ਬਸ 2 ਮਿੰਟ ਅਸੀਂ ਇਹਨਾਂ ਨੂੰ ਰਲਾਣਾ, ਸਾਡੀ ਚਾਟ ਰੇਡੀ ਹੈ। ਹੁਣ ਬਸ ਆਪਾਂ ਇਹਦੀ ਪਲੇਟਿੰਗ ਕਰ ਦਾਂਗੇ, ਖਾਣ ਲੱਗੇ ਅਸੀਂ ਥੋੜੇ ਜਿਹੇ ਪਿਆਜ਼ ਰੱਖ ਲਾਂਗੇ, ਥੋੜਾ ਪਿਆਜ਼, ਥੋੜਾ ਟਮਾਟਰ ਜੀ ਤੇ ਤੇ ਨਿੰਬੂ ਤੁਸੀਂ ਐਡ ਕਰਨਾ ਉਹ ਵੀ, ਤੇ ਉਹਦੇ ਨਾਲ ਗਾਰਨਿਸ਼ ਕਰ ਲਓ। ਜੀ ਚਾਟ ਰੈਡੀ ਹੋ ਗਈ ਸੀ ਆਪਣੀ। ਕੀ ਬਾਤ ਹੈ, ਸੋ ਬੜਾ ਮਤਲਬ ਸੌਖਾ, ਬਹੁਤ ਈਜ਼ੀ ਔਰ ਬਹੁਤ ਜਲਦੀ, ਔਰ ਸਵਾਦ ਵੀ ਤੇ ਹੈਲਥ ਵੀ। ਤੇ ਇੱਕ ਹੋਰ ਜਿਹੜੀ ਤੁਸੀਂ ਦੱਸਿਆ ਸੀਗਾ ਕਿ ਜਿਹੜੀ ਦੂਸਰੀ ਕੈਟਾਗਰੀ ਦੇ ਜਿਹੜੇ ਮਸਾਲੇ ਤੁਸੀਂ ਦੱਸੇ ਸੀ ਉਹ ਕਿੱਦਾਂ ਇਸਤੇਮਾਲ ਕਰਨੇ? ਉਹ ਮੈਂ ਦੱਸ ਦਿੱਤੇ ਨਾ ਤੁਹਾਨੂੰ, ਵਿੱਚ ਹੀ ਐਡ ਸੈਕਿੰਡ ਨੰਬਰ ਦੇ ਮਸਾਲੇ ਜਦੋਂ ਸਾਡਾ ਤਿਆਰ ਹੋ ਜਾਣਾ ਉਦੋਂ ਪਾਣੇ ਹੈ ਜੀ। ਓਕੇ ਉਸ ਤੋਂ ਬਾਅਦ ਪਾਣੇ? ਠੀਕ ਹੈ ਜੀ ਹਾਂਜੀ ਠੀਕ ਹੈ ਜੀ ਬਹੁਤ ਵਧੀਆ। ਜੀ ਹਾਂਜੀ ਸ਼੍ਰੋਤਾਵਾਂ ਨੂੰ ਮੈਂ ਕਹਾਂਗੀ ਪਲੀਜ਼ ਸਾਡੀਆਂ ਵੀਡੀਓ ਜ਼ਰੂਰ ਦੇਖਿਆ ਕਰੋ ਨਿਰਭਉ ਚੈਨਲ ਤੇ, ਉਹਤੇ ਬਹੁਤ ਸੌਖੇ ਟੈਕਨੀਕਸ ਨਾਲ ਮੈਂ ਬਣਾ ਕੇ ਪਾਉਂਦੀ ਹਾਂ ਜੀ, ਕਿ ਮਤਲਬ ਉਹਨੂੰ ਦੇਖ ਕੇ ਜੇ ਕੋਈ ਕੁਐਸਚਨ ਹੈ ਕਿਊਰੀ ਹੈ ਕਮੈਂਟ ਬਾਕਸ ਵਿੱਚ ਪਾਉਣ, ਤੁਹਾਨੂੰ ਬਹੁਤ ਅੱਛਾ ਲੱਗੇਗਾ, ਅਸੀਂ ਮੋਟੀਵੇਟ ਹੋਵਾਂਗੇ ਹੋਰ। ਜੀ
बहुत शुक्रिया थोड़ा, और हमेशा रेसिपी लेके तुम हाजिर होने होने हो, तो बहुत धन्यवाद कर दें, बहुत बहुत शुक्रिया जी। भी बहुत बहुत शुक्रिया, धन्यवाद जी।